उन्हों का दर्जा बड़ा है। आनंदपुर साहब कलगीधर पातशाह ने नाम की महत्ता प्रगट करने वास्ते संगत को हुक्म किया कि जो साडे देश में भगत कबीर जी हुए ने जिहड़े कान्या दी छपरी दे विच रहिंदे सी ते खड्डी बुण के गुजारा करदे सी ते कदे कदे उन्हां नूं दाणे चप के पैणा पैंदा सी। बाणी दा वचन है मूंड पलोस कमर बद पोती हमको चाबण उनको रोटी। कई वारी दाणे चब के पैंदे सी भगत कबीर। कलगीधर पातशाह महाराज पुछदे संगत नूं कि संगत विच पढ़े लिखे बैठे हो, हुण भी बड़े जनरल नॉलेज वाले बैठे ने, सारा दिन जनरल नॉलेज ही लभदे रहिंदे उंगलियां जी मार के, भी उदों साडे देश दा भारत देश दा जिहड़ा हुण भारत है नहीं, इह तां भारती जी रहेगी, इक बहुत देश इहदे विच चले गए, अफगानिस्तान पाकिस्तान बंगलादेश श्रीलंका नेपाल सारे इस देश विच देश निकले, एडा वड्डा भारत देश सी। उहदा मालक कौन सी, सारे देश दा चक्रवर्ती बादशाह कौन सी जदों भगत कबीर जी होए। संगत चो किसे नूं पता होना है जिदे तख्त उत्ते अरबां दे हीरे लगे होंगे, जिद्दर नूं जांदा होना उहदे नाल लखां लश्कर चढ़दे होंगे, उहदा नाम कोई पढ़िया लिखिया भी नहीं जाणदा। एक कान्या दी छपरी च रहण वाला खड्डी बुण के गुजारा करन वाला भगत कबीर दुनिया दा बच्चा बच्चा उहना चिर जाणदा रहेगा जिन्ना चिर संसार हैगा। नाम रहे हो साधु रहे हो गुरु गोबिंद कहो नानक के जगत में किन जप्यो गुरु। कौन वड्डा, माया वड्याई सो वड्डा जिन राम लिंदा। परमात्मा नालों परमात्मा का नाम वड्डा है ते जां फिर जिन्हां ने नाम नाल लिवदाई है उन्हां दा दर्जा वड्डा। इस करके 15 भगतां दी बाणी गुरु ग्रंथ साहिब महाराज दे विच दर्ज कीती है। सारिया जातां दे सारे धर्मां दे भगत 17 पट्टां दी 4 गुरसिखां दी बाणी ते 5 गुरु साहिबां 6 गुरु साहिबानां दी बाणी। सो सतसंग जी जिन्हां ने परमात्मा दे नाम नाल लिवलाई उन्हां दा दर्जा। भगत कबीर जी भी बाणी च फरमाउंदे है कि जे संगत दे विच परमात्मा की सिफत सलाह करदे आं तेरी एक घड़ी बीत जाए 24 मिनट, चल जे एक घड़ी नहीं तां अद्धी घड़ी तेरी बतीत हो जाए 12 मिनट, ते जे अद्धी नालों अद्धी 6 मिनट भी तेरा समा संगत विच परमात्मा की सिफत सलाह करदे आं बतीत हो गया तां तैनूं फायदा है, तैनूं लाभ है। एक घड़ी आधी घड़ी आधी हूं ते आद भगतन सेती गोष्टे जो कीने सो लाभ, तेनू फायदा है। सो आपां सारी संगत ने अपना समा कीमती बनाउणा सफला बनाउणा है, क्योंकि उधर अपने पिंडां च सरपंच हुंदे ते सरकार दा हुक्म आउंदा सरपंच कोल ते सरपंच चौकीदार नूं कहिंदा है जाओ घरां च गलियां च हुक्का दे दिओ कि सरकार दा इह हुक्म आया। हुक्म सरकार दा है ते हुक्का चौकीदार दे रहा है, कोई मन्ने कोई ना मन्ने उहदा कम हुक्का देना हुंदा। मन लवे फायदा नहीं तां फिर सजा दा भागी बणदा। इस करके उपदेश दा सच्ची सरकार दा गुरु ग्रंथ साहिब महाराज जिन्हें गुरु घर के प्रचारक ने महापुरश ने गुरु घर के कीर्तनी ने ढाडी सिंह ने कविश्वर सिंह ने कथा
ਇਹ ਸੱਚੀ ਸਰਕਾਰ ਦਾ ਹੋਕਾ ਦਿੰਦੇ ਅੱਗੇ ਕੋ ਮੰਨੇ ਉਹਦਾ ਭਲਾ ਨਾ ਮੰਨੇ ਉਹਦੀ ਮਰਜ਼ੀ ਸੋ ਆਪਾਂ ਸੱਚੇ ਪਾਤਸ਼ਾਹ ਦਾ ਜਸ ਕਰਕੇ ਆਪਣਾ ਸਮਾਂ ਸਫਲਾ ਕਰਨਾ ਹੈ ਸਾਰੀ ਸੰਗਤ ਆਪਣੀ ਰਸਨਾ ਪਵਿੱਤਰ ਕਰੋ ਗੱਜ ਵੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸਿੰਘ ਜੀ ਧੰਨਵਾਦ ਹੈ ਅਕਾਲ ਪੁਰਖ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਗੁਰਮੁਖ ਪਿਆਰਿਆਂ ਦਾ ਗੁਰੂ ਦੀਆਂ ਸੰਗਤਾਂ ਦਾ ਜਿਨ੍ਹਾਂ ਨੇ ਚਾਰ ਦਿਨ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਦਾ ਅਤੇ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਬਖਸ਼ਿਆ ਬੜਾ ਸੱਚਾ ਪ੍ਰਬੰਧ ਹੈ ਗੁਰਮੁਖਾਂ ਦਾ ਬੜਾ ਪ੍ਰੇਮ ਦਾ ਸਬੂਤ ਦਿੱਤਾ ਸੰਗਤ ਨੇ ਆਪਾਂ ਪਹਿਲੇ ਦਿਨੇ ਵਿਚਾਰ ਸ਼ੁਰੂ ਕੀਤੀ ਸੀ ਕਿ ਸਾਡੇ ਜੀਵਨ ਵਿੱਚ ਹਰ ਵੇਲੇ ਆਸਾਂ ਪੈਦਾ ਹੁੰਦੀਆਂ ਰਹਿੰਦੀਆਂ ਇੱਕ ਪੂਰੀ ਹੁੰਦੀ ਹੈ ਦੂਜੀ ਖੜੀ ਹੁੰਦੀ ਹੈ ਦੂਜੀ ਪੂਰੀ ਹੁੰਦੀ ਹੈ ਤੀਜੀ ਖੜੀ ਆਸਾਂ ਦੇ ਮਗਰ ਆਸਾਂ ਖੜੀ ਹੁੰਦੀ ਪਰ ਕੁਝ ਆਸਾਂ ਸਾਡੇ ਮਨ 'ਚ ਪੱਕੀਆਂ ਹੁੰਦੀਆਂ ਉੱਕਰ ਜਾਂਦੀਆਂ ਦ੍ਰਿੜ ਹੋ ਜਾਂਦੀਆਂ ਜਿਹਦੇ ਫਿਰ ਮਨ ਇਹ ਕਲਪਨਾ ਕਰਦਾ ਜਿਹਨੂੰ ਚਿੰਤਾ ਕਰਦਾ ਸੋਚਣਾ ਤਾਂ ਦਿਮਾਗ ਦਾ ਕੰਮ ਹੈ ਪਰ ਇੱਕ ਗੱਲ ਨੂੰ ਵਾਰ ਵਾਰ ਸੋਚਣਾ ਉਹਨੂੰ ਚਿੰਤਾ ਕਰਦਾ ਉਸ ਗੱਲ ਨੂੰ ਵਾਰ ਵਾਰ ਫਿਰ ਸੋਚਣਾ ਜਿਹੜੀਆਂ ਮਨ 'ਚ ਪੱਕੀਆਂ ਹੁੰਦੀਆਂ ਹੁਣ ਸਾਡਾ ਵਾਹਿਗੁਰੂ ਗੋਬਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀਆਂ ਆਸਾਂ ਪਹਿਲਾਂ ਦੱਸਦੇ ਆ ਫਿਰ ਉਹਨਾਂ ਦਾ ਇਲਾਜ ਦੱਸਦੇ ਪਰ ਕਹਿੰਦੇ ਸਭ ਤੋਂ ਪ੍ਰਬਲ ਆਸਾ ਸਭ ਦੇ ਮਨ 'ਚ ਕਿ ਦੁਨੀਆਂ ਦੀ ਭਗਤੀ ਸਾਜੋ ਸਮਾਨ ਪਦਾਰਥ ਮਾਇਆ ਮੇਰੇ ਕੋਲ ਸਭ ਤੋਂ ਜ਼ਿਆਦਾ ਹੋਣਾ ਚਾਹੀਦਾ ਅਤੇ ਇਨਸਾਨ ਯਤਨ ਉਸ ਗੱਲ ਦਾ ਕਰਦਾ ਜਿਹਦੀ ਮਨ 'ਚ ਇੱਛਾ ਹੋ ਜਾਵੇ ਜਿਹਦੀ ਇੱਛਾ ਨਹੀਂ ਉਹਦਾ ਯਤਨ ਹੀ ਨਹੀਂ ਕਰਦਾ ਅਤੇ ਤੁਸੀਂ ਦੇਖੋ ਦਿਨ ਰਾਤ ਲੋਕ ਕਿੰਨਾ ਕੁ ਯਤਨ ਕਰ ਰਹੇ ਦੇਸੋਂ ਵਿਦੇਸ਼ ਦੀਨੋਂ ਦੀਨ ਜਿਹੜੇ ਕੰਮ ਨਹੀਂ ਕਰਨੇ ਬਣਦੇ ਉਹ ਵੀ ਕਰਦੇ ਆ ਪਰ ਇੱਛਾ ਇਹ ਵੀ ਸਭ ਤੋਂ ਜ਼ਿਆਦਾ ਮੇਰੇ ਕੋਲ ਮਾਰ ਕਹਿੰਦੇ ਜੇ ਤੇਰੇ ਮਨ 'ਚ ਇੱਛਾ ਹੈ ਇਹੀ ਆਸਾ ਹੈ ਤੇਰੇ ਮਨ 'ਚ ਅਤੇ ਤੂੰ ਪੂਰੀ ਕਰਨਾ ਚਾਹੁੰਦਾ ਹੈ ਫਿਰ ਤੂੰ ਗੁਰੂ ਘਰ ਦੀ ਸੰਗਤ ਦੀ ਸੇਵਾ ਕਰਿਆ ਕਰ ਸੇਵਾ ਇੱਕ ਐਸਾ ਮੋਹਣੀ ਮੰਤਰ ਹੈ ਤੁਸੀਂ ਰੁੱਖ ਦੀ ਸੇਵਾ ਕਰਨ ਲੱਗ ਜਾਓ ਰੁੱਖ ਜਾਂਦਾ ਨਹੀਂ ਕਿਤੇ ਬੋਲਦਾ ਕੱਖ ਨਹੀਂ ਪਰ ਸੇਵਾ ਦਾ ਫਲ ਵੀ ਨਹੀਂ ਰੱਖਦਾ ਤੁਹਾਨੂੰ ਸ਼ਾਮ ਵੀ ਦਿੰਦਾ ਅਤੇ ਮਿੱਠੇ ਫਲ ਵੀ ਦਿੰਦਾ ਉਹਦੀ ਵੀ ਸੇਵਾ ਦਾ ਫਲ ਮਿਲਦਾ ਅੱਜ ਜਿਹਨਾਂ ਨੂੰ ਆਪਾਂ ਪਸ਼ੂ ਕਹਿੰਦੇ ਹਾਂ ਡੰਗਰ ਕਹਿੰਦੇ ਹਾਂ ਉਹਦੀ ਸੇਵਾ ਕਰੀਏ ਦਾਣੇ ਪਾਈਏ ਘਾਹ ਪੱਠੇ ਨੂੰ ਪਾਣੀ ਪੀਏ ਨਵਾਈਏ ਧੋਈਏ ਸੇਵਾ ਦਾ ਫਲ ਤੋਂ ਵੀ ਦੇ ਦਿੰਦੇ ਆ ਸਾਸ ਪਸ਼ੂ ਮਿਲੇ ਚੰਗੀਆਂ ਆਈਆਂ ਖੜ ਖਾਵੇ ਅੰਮ੍ਰਿਤ ਦੇ ਸਾਸ ਜੀ ਫਿਰ ਗੁਰੂ ਦੀ ਸੇਵਾ ਕਰੇ ਸੰਗਤ ਦੀ ਸੇਵਾ ਕਰੇ ਉਹ ਫਿਰ ਕਿਵੇਂ ਵਿਅਰਥ ਜਾ ਸਕਦੀ ਜੇ ਕਿਸੇ ਨੂੰ ਸ਼ੰਕਾ ਹੈ ਤਾਂ ਉਹ ਕਰਕੇ ਦੇਖ ਲਵੇ ਫਿਰ ਪਰ ਕਰੇ ਭਾਵਨਾ ਦੇ ਨਾਲ ਦਿਖਾਵਾ ਨਾ ਕਰੇ ਚਲਾਕੀ ਨਾ ਕਰੇ ਅਤੇ ਦਿਨ ਵੀ ਨਾ ਗਿਣੀ ਦੇ 35 ਹੋ ਗਏ ਨੇ ਅੱਜ 36 40 ਹੋ ਗਏ ਨੇ 41 ਇੱਕ ਵੱਧ ਹੀ ਜਾ ਗਏ ਨੇ ਅੱਜ ਸਤਸੰਗ ਜੀ ਇੱਥੇ ਸਿਦਕ ਦੇ ਬੇੜੇ ਪਾਰ ਹੋ ਗਏ ਨੇ ਅਤੇ ਸਿਦਕ ਮਾਰ ਨੇ ਪ੍ਰਮਾਣ ਦੇ ਕੇ ਆਖਿਆ ਜੇ ਸਿਦਕ ਬਾਰੇ ਪੁੱਛਣਾ ਤਾਂ ਫਿਰ ਕੁੱਤੇ ਦੇ ਜੀਵਨ ਤੋਂ ਪੁੱਛ ਨੌਵੇਂ ਪਾਤਸ਼ਾਹ ਨੇ ਪ੍ਰਮਾਣ ਦਿੱਤਾ ਇਸ ਗੱਲ ਦਾ ਸਵਾਮੀ ਕੋ ਗ੍ਰਿਹੋ ਜਿਉਂ ਸਦਾ ਸਵਾਣ ਤਜਤਨੀ ਨੇਤਰ ਨਾਨਕ ਇਹ ਵਿਦ ਹਰ ਭਜੋ ਇੱਕ ਮਨ ਹੋਰ ਇੱਕ ਚਿੱਤ ਗੁੱਸਾ ਕਿਸੇ ਹੋਰ 'ਤੇ ਹੁੰਦਾ ਹੈ ਅਤੇ ਰਾਤ ਨੂੰ ਮਾਲ ਕੱਢ ਕੁੱਤੇ 'ਤੇ ਲੈਂਦਾ ਨੂੰ ਡੰਡੇ ਮਾਰ ਕੇ ਬਾਹਰ ਕੱਢ ਦਿੰਦਾ
ਉਹ ਮਾਲਕ ਦੇ ਡੰਡੇ ਖਾ ਕੇ ਬੂਹੇ ਦੇ ਕੋਲ ਬਾਹਰਲੇ ਪਾਸੇ ਬਹਿ ਜਾਂਦਾ। ਜਦੋਂ ਮਾਲਕ ਬੂਹਾ ਖੋਲਦਾ ਸਵੇਰੇ ਉੱਠ ਕੇ ਖੜਾ ਹੋ ਕੇ ਕਹਿੰਦਾ ਮੈਂ ਗਿਆ ਨਹੀਂ ਕਿਤੇ ਕਿਉਂਕਿ ਮੇਰਾ ਦਰ ਹੋਰ ਹੈ ਨਹੀਂ ਸੀ। ਉਹੀ ਮਾਲਕ ਜਿਹਨੇ ਡੰਡੇ ਮਾਰ ਕੇ ਕੱਢਿਆ ਸੀ ਨਾ ਉਹਦੀ ਕੰਢ ਤੇ ਹੱਥ ਕੇ ਫੇਰ ਕੇ ਕਹਿੰਦਾ ਭੁੱਖਾ ਰਾਤ ਦਾ ਪ੍ਰਸ਼ਾਦਾ ਨਹੀਂ ਪਾਇਆ ਦੁੱਧ ਨਹੀਂ ਪਾਇਆ ਪਿਛਾ ਨੂੰ ਮੁੜਦਾ ਫਿਰਦਾ। ਪਰ ਦੂਜੀ ਬੇਨਤੀ ਹੈ ਸਾਲ ਉਹਦੀ ਲੈਂਦਾ ਜਿਹੜਾ ਮਾਲਕ ਦੇ ਬੂਹੇ ਅੱਗੇ ਬੈਠਾ ਰਹਿੰਦਾ। ਜਿਹੜੇ ਬੂਹਿਆਂ ਤੇ ਫਿਰਨ ਲੱਗ ਪੈਂਦੇ ਨਾ ਕਦੇ ਉਹ ਬੂਹੇ ਤੇ ਕਦੇ ਉਹ ਬੂਹੇ ਤੇ ਉਹ ਫਿਰ ਡੰਡੇ ਵੀ ਖਾਂਦੇ ਨੇ ਲੋਕਾਂ ਤੋਂ ਤੇ ਮਾਲਕ ਨੂੰ ਵੀ ਮਾੜਾ ਕਮਾਉਂਦੇ। ਜੋ ਕੂਕਰ ਦਰ ਦਰ ਫਿਰੈ ਦੁਰ ਦੁਰ ਕਹੇ ਸਭ ਕੋਏ ਏਕ ਦਰ ਕਾ ਹੋਏ ਰਹੇ ਦਰ ਦੁਰ ਦੁਰ ਕਹੇ। ਬਸ ਇੱਕ ਮਾਲਕ ਦਾ ਬੂਹਾ ਮੰਨ ਲਈ ਮਾਲਕ ਤੇਰੀ ਆਪੀ ਬਾਂਹ ਫੜ ਲੈਗਾ ਸਾਸ। ਇੱਥੇ ਸਿਰਕ ਵਾਲਿਆਂ ਦੇ ਵੇੜੇ ਪਾਰਨੇ ਇੱਥੇ ਗਿਣਤੀਆਂ ਮਿਣਤੀਆਂ ਕਰਨ ਵਾਲਿਆਂ ਨੂੰ ਕੱਖ ਨਹੀਂ ਮਿਲਦਾ। ਇੱਥੇ ਚਾਲੀ ਦੀ ਝਾੜੂ ਮਾਰ ਲਿਆ ਫਿਰ ਕਿਸੇ ਹੋਰ ਫੁੱਕਾਂ ਕੋਲ ਜਾ ਬੈਠੇ ਕਿਤੇ ਧਾਗਿਆਂ ਕੋਲ ਜਾ ਬੈਠੇ ਕਿਤੇ ਉਹਨਾਂ ਦਾ ਕੋਈ ਨਹੀਂ ਬਣਦਾ। ਤੇ ਸਾਸ ਨੇ ਇੱਥੋਂ ਨੂੰ ਖਾਲੀ ਨਹੀਂ ਗਿਆ ਅੱਜ ਤੱਕ ਜਿਹਨੇ ਭਰੋਸਾ ਰੱਖਿਆ ਵਿਸ਼ਵਾਸ ਰੱਖਿਆ ਅੱਜ ਤੱਕ ਖਾਲੀ ਨਹੀਂ ਗਿਆ। ਕੋਈ ਸੇਵਾ ਕਰਕੇ ਦੇਖ ਲਓ ਆਪਣੇ ਖਿਆਲ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਚੱਲੋ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾ ਪੂਰੀ ਹੋਈ ਕਰਾਂ ਬਾਤ ਆਪ ਸਿਰਜਨ ਹਾਰੈ ਤਾ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰ। ਸਰੋਵਰ ਦੀ ਸੇਵਾ ਚੱਲ ਰਹੀ ਹੈ ਕਟਾਈ ਚੱਲ ਰਹੀ ਹੈ ਸਰੋਵਰ ਟੱਪ ਤਾਂ ਗੁਰੂ ਅਮਰਦਾਸ ਮਹਾਰਾਜ ਲਾ ਗਏ ਸੀ ਕਟਾਈ ਗੁਰੂ ਰਾਮਦਾਸ ਮਹਾਰਾਜ ਨੇ ਕਰਵਾਈ ਸੇਵਾ ਸੰਪੂਰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਵਾਈ। ਇੱਥੇ ਆਪ ਸੱਚੇ ਪਾਤਸ਼ਾਹ ਨੇ ਸੇਵਾ ਕੀਤੀ ਗੁਰੂ ਰਾਮਦਾਸ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਰਹੇ। ਕੱਲ ਤਾਂ ਗੁਰਮਾਂ ਦੇ ਘਰ ਪਾਣੀ ਢੋਂਦਾ ਰਿਹਾ ਨਾ ਗੁਰੂ ਅਮਰਦਾਸ ਮਹਾਰਾਜ ਤੇ ਅੱਜ ਸਹੁਰਿਆਂ ਦੇ ਘਰ ਜਵਾਈ ਟੋਕਰੀ ਟੋਕਰੀ ਕਦੀ ਟੋਕਰੀ ਢੋਂਦੇ ਆ ਸਹੁਰਿਆਂ ਦੇ ਘਰ ਜਾ ਕੇ ਜਵਾਈ ਜੋ ਜਵਾਈ ਨੂੰ ਆਕੜੀ ਬੜੀ ਹੁੰਦੀ ਪਤਾ ਨਹੀਂ ਮੈਂ ਰੱਬ ਤੋਂ ਉਤਰਿਆ ਮੈਂ ਜਵਾਈ ਜੋ ਹੋਇਆ ਚੱਲ ਠੀਕ ਹੈ ਤੈਨੂੰ ਧੀ ਪਾਲ ਕੇ ਦਿੱਤੀ ਹੈ ਆਕੜ ਕਾਹਦੀ ਤੇ ਸੱਸ ਜੀ ਆਪਾਂ ਵੀ ਧੀਆਂ ਵਿਆਹੁੰਦੇ ਹਾਂ। ਕੱਲ ਪਰਸੋਂ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਨੇ ਹਰ ਕੰਮ ਅੱਗੇ ਕਰਕੇ ਫਿਰ ਸਾਨੂੰ ਸਿੱਖਿਆ ਦਿੱਤੀ ਸਿੱਖਾ ਧੀਆਂ ਕਿਵੇਂ ਵਿਆਹੁਣੀਆਂ ਗੁਰਸਿੱਖਾ ਪੁੱਤਰ ਕਿਵੇਂ ਵਿਆਹੁਣੇ ਜੇ ਉਸ ਤਰ੍ਹਾਂ ਵਿਆਹੇਗਾ ਤਾਂ ਸੁਖੀ ਰਹੇਗੀ। ਤੇ ਅਕਾਲ ਪੁਰਖ ਨੇ 2 ਸਾਲ ਤੋਂ ਟ੍ਰਾਇਲ ਹੀ ਦਿੱਤਾ ਵੀ ਥੋੜੇ ਬੰਦਿਆਂ ਨਾਲ ਵਿਆਹ ਕਰ ਲਓ ਕੁਛ ਨਹੀਂ ਵਿਗੜਦਾ ਤੁਹਾਡਾ 2 ਸਾਲ ਕਿਸੇ ਦਾ ਨੱਕ ਨਹੀਂ ਵੱਡਿਆ ਗਿਆ ਵੀ ਇਹਨਾਂ ਨੇ 10 ਬੰਦਿਆਂ ਨਾਲ ਵਿਆਹ ਕਰ ਲਿਆ ਵੇਖ ਲਓ ਗਏ ਗਵਾਤੇ ਕੋਈ ਬਹਿ ਗਏ ਬਹਿ ਬਹਿ ਪਾਣੀ ਚ ਕਿਸੇ ਨੇ ਆਖਿਆ ਕੁਛ ਵੀ ਨਹੀਂ ਵਿਗੜਿਆ ਥੋੜੇ ਥੋੜੇ ਬੰਦਿਆਂ ਨਾਲ ਵੀ ਭੋਗ ਪਏ ਨੇ 5-7 ਬੰਦਿਆਂ ਨਾਲ ਵੀ ਕਿਸੇ ਨੇ ਆਖਿਆ ਹੀ ਨਹੀਂ ਤੁਹਾਡਾ ਬਜ਼ੁਰਗ ਤਾਂ ਰਾਹ 'ਚ ਰਿਹਾ ਜਾਣਾ ਤੁਸੀਂ ਬੰਦੇ ਹੀ ਨਹੀਂ ਇਕੱਠੇ ਕੀਤੇ ਆਹ ਹੁਣ ਫਿਰ ਦੇਖ ਲਓ ਭਾਦੋ ਦੀ ਖੁੰਬ ਵਾਲਾ ਕੰਮ ਬਣਿਆ ਪਿਆ 15-15, 14-14 ਬੰਦਾ ਇਕੱਠਾ ਹੋਇਆ ਹੁਣਾਂ ਕੀ ਇੱਕ ਆਨੰਦ ਕਾਰਜ ਹੋਣੇ ਲੜਕੀ ਲੜਕੇ ਸਿਰਫ ਵੱਧ ਤੋਂ ਵੱਧ 1 ਘੰਟੇ ਦੀ ਰਸਮ ਉੱਥੇ 15 ਬੰਦੇ ਵੀ ਨਹੀਂ ਹੁੰਦੇ ਆਨੰਦ ਕਾਰਜ ਗਿਲਿਆਂ ਕੋਲ ਕਿੰਨੀ ਹੁੰਦੀ ਇਹ ਆਪਾਂ ਖੱਜਲ ਖੁਆਰੀ ਗੁਰੂ ਨੂੰ ਭੁੱਲ ਕੇ ਹੋ ਰਿਹਾ ਪਰ ਅੱਡੀਆਂ ਚੁੱਕ ਚੁੱਕ ਕੇ ਜਿਹੜਾ ਫਾਹ ਲੈ ਰਿਹਾ ਨਾ ਜ਼ਮੀਨਾਂ ਵਿਕ ਰਹੀਆਂ ਨੇ ਕਰਜ਼ੇ ਚੜ੍ਹ ਰਹੇ ਨੇ ਫਿਰ ਸੜਕਾਂ ਦੇ ਬਹਿ ਕੇ ਸਾਡੇ ਕਰਜ਼ੇ ਮਾਫ ਕਰੋ ਜੀ ਜਿਹੜੀ ਕੌਮ ਭੁੱਖਿਆਂ ਦਾ ਪੇਟ ਭਰਦੀ ਉਹ ਸਰਕਾਰ ਅੱਗੇ ਝੋਲੀਆਂ ਅੱਡ ਕੇ ਬੈਠੀ ਕਰਜ਼ੇ ਲਾਓ ਸਾਡੇ ਆਇਆ ਕਿੱਥੋਂ ਸੀ ਕਰਜ਼ਾ ਬਈ ਮੀਂਹ 'ਚ ਡਿੱਗ ਪਿਆ ਸੀ
ਕਰਜ਼ਾ ਤਾਂ ਅਸੀਂ ਆਪਣੀ ਵਿੱਤ ਤੋਂ ਜ਼ਿਆਦਾ ਖਰਚੇ ਕਰ ਕਰਕੇ ਚੜਾਏ ਸੀ ਤੇ ਜਿਹੜੀ ਸਰਕਾਰ ਸਾਡਾ ਕਰਜ਼ਾ ਲਾਏਗੀ ਸਾਨੂੰ ਗੁਲਾਮ ਬਣਾ ਕੇ ਫਿਰ ਲਾਏਗੀ। ਸਿਆਣੇ ਕਹਿੰਦੇ ਨੇ ਚਾਦਰ ਦੇ ਕੇ ਪੈਰ ਪਸਾਰੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਜੈਸਾ ਬਿੱਤ ਤੈਸਾ ਹੋਏ ਵਰਤਾ ਹੈ ਆਪਣਾ ਬਾਲੀ ਹਾਰ ਹੈ। ਜਿੰਨੇ ਕੁ ਜੋ ਕਹਿਣਾ ਉਹਨਾਂ ਕਰ ਬਸ ਲੋਕਾਂ ਦੀ ਰੀਸਾਂ ਨਾ ਤੇ ਆਪਾਂ ਵੀ ਤਾਂ ਧੀਆਂ ਮੰਗਦੇ ਹਾਂ ਨਾ ਸੱਤ ਸੱਤ ਵਿਆਹ ਹੋ ਰਹੇ ਨੇ ਇੱਕ ਵਿਆਹ ਤਾਂ ਆਉਂਦਾ ਅਸੀਂ ਸੱਤ ਸੱਤ ਇਕੱਠੇ ਕਰ ਰਹੀ ਹਾਂ ਤੇ ਬੀਬੀ ਜਵਾਨ ਹੈ ਬੀਬੀ ਭਾਨੀ ਗੁਰੂ ਅਮਰਦਾਸ ਮਾਰ ਦੀ ਧੀ। ਗ੍ਰੰਥਾਂ ਵਿੱਚ ਲਿਖਿਆ ਵੀ ਇਹ ਚਾਰ ਬੰਦੇ ਨੇ ਜਿਹੜੇ ਇਹਨਾਂ ਨੂੰ ਚੰਗੀ ਨੀਂਦ ਨਹੀਂ ਆਉਂਦੀ। ਜਿਹਦਾ ਸਰੀਰ ਰੋਗੀ ਹੋਵੇ ਰੋਗੀ ਬੰਦੇ ਨੂੰ ਚੰਗੀ ਨੀਂਦ ਨਹੀਂ ਆਉਂਦੀ। ਜਿਹਦੇ ਸਿਰ ਤੇ ਕਰਜ਼ਾ ਹੋਵੇ ਕਰਜ਼ਾਈ ਬੰਦਾ ਵੀ ਚੰਗੀ ਨੀਂਦ ਨਹੀਂ ਸੌਂ ਸਕਦਾ। ਜਿਹਦੇ ਘਰ ਧੀ ਜਵਾਨ ਹੋਵੇ ਵਰ ਯੋਗ ਹੋਵੇ ਉਸ ਮਾਤਾ ਪਿਤਾ ਨੂੰ ਵੀ ਫਿਕਰ ਨਾਲ ਨੀਂਦ ਨਹੀਂ ਆਉਂਦੀ। ਚੌਥੇ ਹੋਰ ਨੇ ਜਿਹੜੇ ਚੰਗੀ ਨੀਂਦ ਨਹੀਂ ਸੌਂਦੇ। ਜਿਹਨਾਂ ਨੂੰ ਪਰਮਾਤਮਾ ਦੇ ਬਿੱਲ ਦਾ ਬਰਾਕ ਲੱਗ ਜਾਂਦਾ ਹੈ ਬਰਾਗੀ ਬੰਦੇ ਵੀ ਸਾਹਸਿੰਘ ਦੀ ਚੰਗੀ ਨੀਂਦ ਨਹੀਂ ਸੌਂ ਸਕਦੇ। ਉੱਠ ਉੱਠ ਕੇ ਦੇਖਦੇ ਰਹਿੰਦੇ ਨੇ ਸਮਾਂ ਹੀ ਨਾ ਲੰਘ ਜਾਵੇ ਤੇ ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਮਾਰ ਨੂੰ ਕਹਿੰਦੀ ਹੈ ਸੱਚੇ ਪਾਤਸ਼ਾਹ ਤੁਹਾਡੀ ਧੀ ਜਵਾਨ ਹੈ ਭਾਨੀ ਯੋਗ ਵਰ ਦੇ ਕੇ ਇਹਨੂੰ ਮੰਗਦੇ ਹੋ ਤੇ ਕਿਹੋ ਜਿਹਾ ਵਰ ਹੋਵੇ ਭਾਨੀ ਵਾਸ। ਗੁਰੂ ਅਮਰਦਾਸ ਮਾਰ ਦੀ ਨਾਨੀ ਗੁਰੂ ਰਾਮਦਾਸ ਮਾਰ ਦੀ ਨਾਨੀ ਦੋ ਸਾਲ ਦੇ ਸੀ ਪਿਤਾ ਚੜ੍ਹਾਈ ਕਰ ਗਏ ਸੱਤ ਸਾਲ ਦੇ ਹੋਏ ਤਾਂ ਮਾਤਾ ਚਲੀ ਗਈ ਸੱਚਖੰਡ ਪਿਤਾ ਨਹੀਂ ਰਹੇ ਮਾਤਾ ਨਹੀਂ ਰਹੀ ਨਾਨੀ ਲੈ ਆਈ ਇਹਨਾਂ ਨੂੰ ਆਪਣੇ ਨਾਨਕੇ ਗੁਰੂ ਅਮਰਦਾਸ ਮਾਰ ਦਾ ਨਗਰ ਬਸਰ ਕੇ ਹੈ ਤੇ ਗੁਰੂ ਰਾਮਦਾਸ ਦੇ ਨਾਨਕੇ ਬਸਰ ਕੇ ਗੋਇੰਦਵਾਲ ਸੇਵਾ ਚੱਲ ਰਹੀ ਸੀ ਇੱਥੇ ਆ ਗਏ ਤੇ ਕਮਾਈ ਦਾ ਸਾਧਨ ਹੋਰ ਕੋਈ ਹੈ ਨਹੀਂ ਸੀ ਤੇ ਨਾਨੀ ਟੋਕਰੀ ਚ ਘੁੰਗਣੀਆਂ ਬਣਾ ਦਿੰਦੀ ਹੈ ਗੁਰੂ ਰਾਮਦਾਸ ਮਹਾਰਾਜ ਤੇ ਸੇਵਾ ਚੱਲਦੀ ਹੈ ਕੋਈ ਗੁਰਸਿੱਖ ਲੈ ਲੈਂਦੇ ਨੇ ਖਰੀਦ ਲੈਂਦੇ ਨੇ ਕੁਛ ਉਂਝੀ ਛਕਾਉਂਦੇ ਨੇ ਗੁਰਸਿੱਖਾਂ ਅਨੁਸਾਰ ਬਾਕੀ ਜਿਹੜਾ ਸਮਾਂ ਰਹਿੰਦਾ ਫਿਰ ਉਹ ਸੇਵਾ ਵਿੱਚ ਸਿਮਰਨ ਵਿੱਚ ਗੁਜ਼ਾਰਦੇ ਨਾ ਮਾਂ ਨਾ ਪਿਓ ਨਾ ਘਰ ਨਾ ਪੋਏ ਨਾ ਭਾਂਡਾ ਘੁੰਗਣੀਆਂ ਵੇਚਦੇ ਐਡੀ ਕੁ ਜਾਇਦਾਦ ਤੇ ਮਾਤਾ ਮਨਸਾ ਦੇਵੀ ਕਹਿੰਦੀ ਆਪਣੀ ਧੀ ਮੰਗਦੇ ਹੋ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿਹੋ ਜਿਹਾ ਵਰ ਹੋਵੇ ਤੇ ਮਾਤਾ ਮਨਸਾ ਦੇਵੀ ਕਹਿੰਦੇ ਜਿਵੇਂ ਉਹ ਛਾਬੜੀ ਦੇ ਵਿੱਚ ਘੁੰਗਣੀਆਂ ਵੇਚ ਰਹੇ ਨਾ ਸੁੰਦਰ ਸਰੂਪ ਨੌਜਵਾਨ ਇਹੋ ਜਿਹਾ ਹੋਣਾ ਚਾਹੀਦਾ। ਆਪਾਂ ਹਰ ਗੱਲ ਗੁਰੂਆਂ ਨਾਲ ਜਾ ਕੇ ਮਿਲਾ ਦੇਣਾ ਗੁਰੂ ਵੀ ਗ੍ਰਿਸ਼ਤੀ ਹੋਏ ਨੇ ਕੋਈ ਗੱਲ ਗੁਰੂਆਂ ਦੇ ਗ੍ਰਿਸ਼ਤ ਵਾਲੀ ਵੀ ਕਰੀ ਆ ਫਿਰ ਆਪਾਂ ਨਾਂ ਤਾਂ ਲੈ ਦੇਣੇ ਬੜੀ ਛੇਤੀ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਨਸਾ ਦੇਵੀ ਇਹਦੇ ਵਰਗਾ ਤਾਂ ਫਿਰ ਇਹੀ ਹੈ ਹੋਰ ਕੋਈ ਨਹੀਂ। ਅੱਗੇ ਸਾਡੇ ਬਜ਼ੁਰਗ ਰਿਸ਼ਤਾ ਕਰਦੇ ਸੀ ਗੁਣ ਦੇਖ ਕੇ ਕਿਹੜਾ ਬਜ਼ੁਰਗ ਹੈ ਜੀ ਫਲਾਣਾ ਸਿੰਘ ਇਹਨਾਂ ਦਾ ਦਾਦਾ ਹੈ ਫਿਰ ਇਹਦੇ ਪੋਤਰੇ ਚ ਥੋੜਾ ਬਹੁਤ ਅਸਰ ਜ਼ਰੂਰ ਹੋਣਾ ਤੇ ਹੁਣ ਰਿਸ਼ਤੇ ਹੁੰਦੇ ਨੇ ਧਨ ਦੇਖ ਕੇ। ਗੁਰੂ ਮਹਾਰਾਜ ਬਾਣੀ ਚ ਕਹਿੰਦੇ ਨੇ ਤਿੰਨ ਗੱਲਾਂ ਕਦੇ ਇੱਕੋ ਜਿਹੀਆਂ ਨਹੀਂ ਰਹਿੰਦੀਆਂ ਧਨ ਜੋਬਨ ਅਰ ਫੁਲੜਾ ਨਾਠੀ ਅੜੇ ਤੇ ਨਿਚਾਰ ਇਹ ਚਾਰ ਕਦਮ ਦੇ ਰੌਣਕ ਮੇਲਾ ਹੁੰਦਾ ਹੈ। ਧਨ ਕਿਸੇ ਕੋਲ ਸਦਾ ਨਹੀਂ ਰਿਹਾ ਕੋਈ ਕਦੇ ਪੁਸ਼ਤ ਦਰ ਪੁਸ਼ਤ ਅਮੀਰ ਨਹੀਂ ਰਿਹਾ ਕਦੇ ਬੜੇ ਗਰੀਬ ਅਮੀਰ ਹੋ ਜਾਂਦੇ ਨੇ ਬੜੇ ਗਰੀਬ ਅਮੀਰ ਬੜੇ ਗਰੀਬ ਹੋ ਜਾਂਦੇ ਕੰਗਾਲ ਬੜੇ ਅਮੀਰ ਹੁੰਦੇ ਦੇਖੇ ਨੇ ਤੇ ਅਮੀਰ ਬੜੇ ਕੰਗਾਲ ਹੁੰਦੇ ਦੇਖੇ ਦੁਨੀਆਂ ਵਿੱਚ ਇਹ ਕੁਦਰਤ ਦਾ ਨਿਯਮ ਹੈ। ਧਨ ਜੋਬਨ ਜਵਾਨੀ ਕਿਸੇ 'ਤੇ ਨਹੀਂ ਰਹੀ ਕਦੇ
ਅਜੇ ਖੁੰਡੀਆਂ ਫੜੀ ਫਿਰਦੇ ਨੇ ਕਦੇ ਇਹ ਵੀ ਮੁੰਡਿਆਂ ਨੂੰ ਥੁੜ ਥੁੱਕ ਤੁਰਦੇ ਹੁੰਦੇ ਸੀ ਅਸੀਂ ਵੀ ਆਏ ਹਾਂ ਦੁਨੀਆਂ ਨਹੀਂ ਰਹਿੰਦੀ ਕਦੇ ਜਵਾਨੀ ਕਿਸੇ ਦੀ ਤੇ ਕਿਆਰੀ ਚ ਫੁੱਲ ਵੀ ਕਦੇ ਨਹੀਂ ਖਿੜੇ ਰਹਿੰਦੇ ਕਦੇ ਪੱਤ ਝੜ ਕੇ ਆ ਜਾਂਦੀ ਕਦੇ ਬਸੰਤ ਵੀ ਆਉਂਦੀ ਇਹ ਸਦਾ ਨਹੀਂ ਇੱਕੋ ਜਿਹੇ ਕਦੇ ਰਹਿੰਦੇ ਤਨ ਜੋਬਨ ਫੁੱਲਾਂ ਦੀਆਂ ਵਾਰੀਆਂ ਖਿੜੀਆਂ ਨੀ ਸਦਾ ਰਹਿਣੀਆਂ ਜੋਬਨ ਫੁੱਲਾਂ ਦੀਆਂ ਵਾਰੀਆਂ ਖਿੜੀਆਂ ਨੀ ਸਦਾ ਰਹਿਣੀਆਂ।